ਜਾਂਦੀ ਆ। ਸੋ ਮੈਂ ਉੱਥੇ ਫੇਰ ਆ ਜਾਂਦਾ, ਗੱਲ ਕੁਐਸਚਨ ਪਾਵਰ ਦਾ ਆ। ਇਟਸ ਅ ਕੁਐਸਚਨ ਆਫ ਦ ਪਾਵਰ ਡਾਇਨਾਮਿਕ। So who has the power when they're making the laws? So in France, you have a majority white nationalist country. They're going to make laws that benefit those people. In India, it's the same situation. So again, secularism can't be understood without looking at power. So ਅਸੀਂ ਫਿਰ ਉੱਥੇ ਅੱਜ ਅਸੀਂ ਵੈਸਟ ਨੂੰ ਆਈਡੀਅਲਾਈਜ਼ ਕਰਦੇ ਨਾ ਕਿ ਦੇਖੋ ਵੈਸਟ ਇੱਦਾਂ ਵਧੀਆ ਚੱਲਦਾ ਆ, ਉਹਨੇ ਸੈਕੂਲਰਿਜ਼ਮ ਦੇਤਾ, ਸ਼ਾਇਦ ਵਧੀਆ ਹੋਊਗਾ। ਪਰ ਹੋਰ ਵੀ ਬਹੁਤ ਫਲਸਫੇ ਆ ਦੁਨੀਆ ਦੇ ਵਿੱਚ ਵੈਸਟ ਨਹੀਂ, ਨੂੰ ਛੱਡ ਕੇ। ਨਾਰਮਲੀ ਸਾਨੂੰ ਤਾਂ ਕਰਨਾ ਪੈਂਦਾ ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕਲਚਰਲ ਆਇਡੈਂਟੀਜ਼, ਧਰਮ ਬਹੁਤ ਸਾਰੇ ਇੱਕ ਥਾਂ ਤੇ ਇੱਕ ਅੰਬਰੇਲਾ ਦੇ ਥੱਲੇ ਰਹਿ ਰਹੇ ਆ, ਔਰ ਉੱਥੇ ਉਹਨਾਂ ਨੂੰ ਉਹ ਪ੍ਰੋਬਲਮ ਨਹੀਂ ਹੋ ਰਹੀ ਜਿਹੜੀ ਇੰਡੀਆ ਦੇ ਵਿੱਚ ਹੋ ਰਹੀ ਹੈ। ਸੋ ਸਾਨੂੰ ਨਾਰਮਲੀ ਐਗਜ਼ਾਮਪਲਾਂ ਬਾਹਰੋਂ ਤਾਂ ਲੱਭਣੀਆਂ ਪੈਂਦੀਆਂ, ਇਸ ਕਰਕੇ ਆਪਾਂ ਬਾਹਰ ਨੂੰ ਭੱਜਦੇ, ਨਹੀਂ ਤਾਂ ਆਪਣੇ ਕੋਲ ਜੇ ਕੋਈ ਇਦਾਂ ਦਾ ਆਈਡੀਆ ਦਿਖਦਾ ਹੋਵੇ, ਜਿੱਦਾਂ ਕਿਤੇ ਕੋਈ ਪ੍ਰੈਕਟਿਸ ਹੁੰਦਾ ਹੋਵੇ, ਆਪਾਂ ਸੋਚਦੇ ਵੀ ਇੱਥੋਂ ਆਪਾਂ ਇਹਨੂੰ ਪਿਕ ਕਰ ਸਕਦੇ ਨਾ, ਤਾਂ ਸੋ ਆਪਣੇ ਭਾਜੀ ਕੋਲ ਸੌਰੀ ਮੈਂ ਤੁਹਾਡੀ ਗੱਲ ਕੱਟਦਾ ਆ, ਹੈ ਨਾ, ਮਾਫ ਕਰਨਾ। ਦੇਖੋ ਜਦੋਂ ਅਸੀਂ ਹਿਸਟੋਰਿਕ ਐਨਾਲਿਸਿਸ ਕਰਦੇ ਹਾਂ, ਹੈ ਨਾ, ਜਿਹੜੀਆਂ ਵਰਤਮਾਨ ਹਾਲਾਤਾਂ ਆ ਉਹ ਕਿਸੇ ਮਾਹੌਲ ਦੇ ਵਿੱਚੋਂ ਪੈਦਾ ਹੋਈਆਂ। the current conditions emerge from a particular historical context. So the West's entire power, ਹੁਣ ਅਮਰੀਕਾ ਐਂਡ ਕੈਨੇਡਾ ਲੈ ਲਓ, ਉਹ ਜੈਨੋਸਾਈਡ, ਉੱਥੇ ਮੂਲ ਨਿਵਾਸੀ ਲੋਕਾਂ ਦੀ ਜੈਨੋਸਾਈਡ ਕਰਕੇ ਉਹ ਦੇਸ਼ ਪੈਦਾ ਹੋਏ ਆ। ਸੋ ਉਹਨਾਂ ਦੇ ਹੱਥ ਦੇ ਵਿੱਚ ਟੋਟਲ ਪਾਵਰ ਆ, ਲਾਈਫ ਐਂਡ ਡੈਥ ਦਾ ਪਾਵਰ ਆ। ਬਾਕੀ ਵੈਸਟਰਨ ਜਿੰਨੀਆਂ ਵੀ ਨੇਸ਼ਨਸ ਆ, ਇੰਗਲੈਂਡ ਨੇ ਸਾਰੀ ਦੁਨੀਆ ਦੇ ਉੱਤੇ ਰਾਜ ਕਰਨ ਦਾ ਦਾਅਵਾ ਕੀਤਾ ਆ। ਆਸਟ੍ਰੇਲੀਆ ਲੈ ਕੇ ਅਮਰੀਕਾ ਦੇ ਵਿੱਚ ਵੀ ਇੰਗਲੈਂਡ 'ਚੋਂ ਗੋਰੇ ਗਏ ਸੀ। ਪੰਜਾਬ ਦੇ ਵਿੱਚ ਜੋ ਉਹਨਾਂ ਨੇ ਕੀਤਾ ਸਿੱਖਾਂ ਦੇ ਖਿਲਾਫ, ਉਹਨਾਂ ਨੇ ਸਾਰਾ ਆਪਣਾ ਪਾਵਰ ਇੱਕ ਵਾਇਲੈਂਸ ਦੇ ਉੱਤੇ ਤੈਅ ਕੀਤਾ ਆ। ਫਿਰ ਉਹ ਅਲੋਪ ਹੋ ਗਏ, ਫਿਰ ਉਹਨਾਂ ਨੇ ਪਾਵਰ ਟਰਾਂਸਫਰ ਕਰਤਾ ਹੋਰ ਧਿਰਾਂ ਨੂੰ। ਸੋ ਜਿਹੜੀ ਇੰਡੀਆ ਆ ਉਹ ਵੈਸਟ ਦੀ ਨਾਜਾਇਜ਼ ਉਪਜ ਆ, ਇਲਿਸਿਟ ਚਾਈਲਡ ਆ ਇੰਡੀਆ ਵੈਸਟ ਦੀ। ਸੋ ਅਸੀਂ ਉਹਨੂੰ ਕੰਟੈਕਸਟ ਨੂੰ ਕੱਟ ਕਰਕੇ ਉਹਨੂੰ ਸਮਝ ਨਹੀਂ ਸਕਦੇ। ਸੋ ਵੈਸਟ ਤਾਂ ਆਪਣਾ ਸਾਰਾ ਵਾਇਲੈਂਸ ਕਰਕੇ ਇੱਕ ਪਾਸੇ ਹੋ ਗਿਆ, ਤਾਂ ਕਹਿੰਦਾ ਹੁਣ ਜੀ ਅਸੀਂ ਡੈਮੋਕ੍ਰੈਟਿਕ ਦੇਸ਼ ਆ। ਪਰ ਉਹਨਾਂ ਨੇ ਕਦੀ ਸਲੇਵਰੀ ਦਾ, ਕਦੀ ਜੈਨੋਸਾਈਡ ਦਾ ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਅੱਜ ਵੀ ਕੈਨੇਡਾ ਦੇ ਵਿੱਚੋਂ ਜ਼ਮੀਨ ਦੇ ਵਿੱਚ ਜਿਹੜੇ ਉੱਥੇ ਇੰਡੀਜਨਸ ਬੱਚੇ ਸੀਗੇ, ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਕੱਢ ਕੇ ਰੈਜ਼ੀਡੈਂਸ਼ੀਅਲ ਸਕੂਲ ਬਣਾਏ ਸੀਗੇ। they put the indigenous children inside residential schools to break them from their culture. ਉਹਨਾਂ ਦੇ ਵਾਲ ਕੱਟੇ ਗਏ, ਉਹਨਾਂ ਨੂੰ ਇੰਗਲਿਸ਼ ਸਿਖਾਈ ਗਈ। ਹੁਣ ਤੁਸੀਂ ਪੰਜਾਬ 'ਚ ਚੱਲ ਜਾਓ, ਉੱਥੇ ਲੋਕੀ ਕੋਟ ਪੈਂਟ ਪਾ ਕੇ ਤੁਰੇ ਫਿਰਦੇ, ਉਹ ਵਰਦੀ ਅੰਗਰੇਜ਼ਾਂ ਦੀ ਦਿੱਤੀ ਗਈ ਸੀਗੀ। ਸੋ ਕੰਟੈਕਸਟ ਨੂੰ ਸਮਝਣਾ ਬਹੁਤ ਜ਼ਰੂਰੀ ਆ। ਸੋ ਵੈਸਟ ਕੋਈ ਆਈਡੀਅਲ ਕੋਆਰਡੀਨੇਟਸ ਨਹੀਂ ਹੈਗੀ। ਵੈਸਟ ਕੋਈ ਆਈਡੀਅਲ ਜਗ੍ਹਾ ਨਹੀਂ ਹੈਗੀ ਜਿਸ ਹਿਸਾਬ ਨਾਲ ਅਸੀਂ ਬਾਕੀਆਂ ਨੂੰ ਐਨਾਲਾਈਜ਼ ਕਰਨਾ। ਸਾਡਾ ਵੀ ਆਪ ਦਾ ਇੱਕ ਤਰੀਕਾਕਾਰ ਪੈਦਾ ਹੋਣਾ ਚਾਹੀਦਾ ਜਿਹੜੇ ਸਾਡੇ ਫਲਸਫੇ ਦੇ ਵਿੱਚੋਂ ਆਉਂਦਾ, ਸਾਡੇ ਰਵਾਇਤਾਂ ਦੇ ਵਿੱਚੋਂ ਆਉਂਦਾ। ਹੁਣ ਸਿੱਖਾਂ ਵਾਸਤੇ ਜਿਹੜੇ ਖਾਲਸੇ ਰਵਾਇਤਾਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਦਾਅਵੇ ਆ, ਜਿਹੜੀ ਤਾਂ ਵੈਸਟ ਬਿਲਕੁਲ ਸਮਝ ਹੀ ਨਹੀਂ ਸਕੀ। ਸੋ ਸਾਨੂੰ ਆਪਣੀ ਜੜ੍ਹਾਂ ਵੱਲ ਦੇਖਣਾ ਚਾਹੀਦਾ ਆ ਦੁਨੀਆ ਨੂੰ ਸਮਝਣ ਵਾਸਤੇ, ਨਾ ਕਿ ਅਸੀਂ ਗੁਲਾਮੀ ਦੀਆਂ ਹਾਲਾਤਾਂ ਦੇ ਵਿੱਚੋਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਉਹ ਐਨਾਲਿਸਿਸ ਹਮੇਸ਼ਾ ਕਮਜ਼ੋਰ ਰਹਿ ਜਾਂਦਾ। So that historical analysis is very important to understand the current conditions, because colonization wasn't an event, is a structure built on top of us. ਹੁਣ ਜਦੋਂ ਅੰਗਰੇਜ਼ ਇੰਡੀਆ ਦੇ ਵਿੱਚ ਆਏ, ਉੱਥੇ ਖੇਤੇ ਦੀ ਡੈਫੀਨੀਸ਼ਨ ਕੀਤੀ, ਉਹਨੂੰ ਨਾਂ ਦਿੱਤਾ ਇੰਡੀਆ ਕਰਕੇ। ਇੰਡੀਆ ਇੱਕ ਸੰਸਕ੍ਰਿਤੀ ਤਾਂ ਹੈ ਨਹੀਂ ਗਾ, ਇੰਗਲਿਸ਼ ਵਰਡ ਆ। ਉਹਨਾਂ ਨੇ ਆਪਣੇ ਸਕੂਲ ਬਣਾਏ, ਉੱਥੇ ਜਿਹੜੇ ਮਦਰਾਸੇ ਸੀਗੇ ਜਾਂ ਬੁੰਗੇ ਸੀਗੇ, ਉਹਨਾਂ ਨੂੰ ਇੱਕ ਪਾਸੇ ਕਰਕੇ ਆਪਣੀ ਯੂਨੀਵਰਸਿਟੀ ਉੱਥੇ ਥਾਪੀ, ਆਪਣੀ ਬੋਲੀ ਉੱਥੇ ਥਾਪੀ। ਸੋ ਹੁਣ ਵੀ ਪੰਜਾਬ ਦੇ ਵਿੱਚੋਂ ਜਿੰਨਾ ਵੀ ਉਜਾੜਾ ਹੋ ਰਿਹਾ, ਡਿਸਪਲੇਸਮੈਂਟ, ਉਹ ਕਿੱਥੇ ਜਾ ਰਹੇ ਆ? ਸਿੱਖ ਕੋਈ ਨੌਨ ਵੈਸਟਰਨ ਇੰਪੀਰੀਅਲਿਸਟ ਨੇਸ਼ਨ ਦੇ ਵਿੱਚ ਰਹਿੰਦੇ ਆ। ਰਸ਼ੀਆ ਦੇ ਵਿੱਚ ਕਿੰਨੇ ਕੁ ਸਿੱਖ ਆ, ਚਾਈਨਾ ਦੇ ਵਿੱਚ ਕਿੰਨੇ ਕੁ ਸਿੱਖ ਆ? ਸਾਰੇ ਜਿੰਨੀ ਵੀ ਸਿੱਖਾਂ ਦੀ ਆਬਾਦੀ ਆ, ਜਾਂ ਮਲੇਸ਼ੀਆ ਦੇ ਵਿੱਚ ਆ, ਜਾਂ ਆਸਟ੍ਰੇਲੀਆ ਦੇ ਵਿੱਚ ਆ, ਜਾਂ ਇੰਗਲੈਂਡ ਦੇ ਵਿੱਚ ਆ, ਜਾਂ ਈਸਟ ਅਫਰੀਕਾ ਦੇ ਵਿੱਚ, ਉਹ ਕੋਲੋਨਾਈਜੇਸ਼ਨ ਦੇ ਕਰਕੇ ਹੀ ਗਏ ਆ। ਤੋ ਹਲੇ ਵੀ ਵੈਸਟ ਨੂੰ ਅਸੀਂ ਦੇਖਦੇ ਹਾਂ ਕਿ ਵੈਸਟ ਜੀ ਬਹੁਤ ਵਧੀਆ ਆ, ਉਹ ਸਾਨੂੰ ਕੁਛ ਸਿੱਖਣ ਨੂੰ ਮਿਲ ਸਕਦਾ। ਵੈਸਟ ਦੇ ਵਿੱਚੋਂ ਬਿਲਕੁਲ ਕੁਛ ਨਹੀਂ ਸਾਨੂੰ ਸਿੱਖਣ ਨੂੰ ਮਿਲ ਸਕਦਾ। ਸਾਡੇ ਕੋਲ ਸਭ ਕੁਛ ਹੈਗਾ ਆ, ਸਾਨੂੰ ਆਪਣੇ ਸ਼ਮਸ਼ੇਰ ਇਤਿਹਾਸ ਵੱਲ ਸਿੰਘ ਜੀ, ਦੇਖਣਾ ਪੈਣਾ। ਸ਼ਮਸ਼ੇਰ ਸਿੰਘ ਜੀ, ਮੈਂ ਇੱਕ ਛੋਟੀ ਜਿਹੀ ਕੁਐਸਚਨ ਤੁਹਾਨੂੰ ਪੁੱਛਣਾ ਚਾਹੁੰਦਾ। ਇੱਥੇ ਵੈਸਟ ਵਰਸਸ ਸਿੱਖੀ ਨਹੀਂ ਹੋ ਰਹੀ, ਆਪਾਂ ਇਹ ਦੋ ਵੱਡੇ ਆਈਡੀਆ, ਕਿਉਂਕਿ ਸਿੱਖੀ ਕੋ ਤਾਂ ਤੀਜਾ ਆਈਡੀਆ ਹੈਗਾ ਨਾ, ਆਪਾਂ ਕਰ ਰਹੇ ਹਾਂ ਜਿਹੜਾ ਕੰਪੇਅਰ ਕਰ ਰਹੇ ਹੋ ਉਹ ਹੋਰ ਚੀਜ਼ ਨੂੰ ਕਰ ਰਹੇ ਹੋ ਤੁਸੀਂ। ਆਈ ਥਿੰਕ ਕਿ ਚੁੱਕ ਕੇ ਹੋਰ ਆਪਾਂ ਨੂੰ ਚਾਈਨਾ 'ਚੋਂ ਵੀ ਕੁਛ ਨਹੀਂ ਲੱਭਾ, ਰਸ਼ੀਆ 'ਚੋਂ ਵੀ ਕੁਛ ਨਹੀਂ ਲੱਭਾ, ਤਾਂ ਲੱਗਦਾ ਕਿ ਚਾਈਨਾ ਰਸ਼ੀਆ ਇੱਥੋਂ ਆਪਾਂ ਨੂੰ ਕੁਛ ਲੱਭ ਸਕਦਾ? ਦੇਖੋ ਜੀ, ਚਾਈਨਾ ਦੇ ਵਿੱਚੋਂ ਜਿਸ ਹਿਸਾਬ ਨਾਲ ਉਹਨਾਂ ਦੀ ਜਿੰਨੀ ਵੀ ਸਮਝ ਆ ਚਾਈਨਾ ਤਾਂ ਰਸ਼ੀਆ ਦੀ, ਉਹ ਮੇਨਲੀ
ਲੋਕਾਂ ਨੂੰ ਵੈਸਟ ਦੇ ਨਿਊਜ਼ਪੇਪਰਾਂ ਦੇ ਵਿੱਚੋਂ ਤਾਂ ਵੈਸਟ ਦੇ ਸਾਰੇ ਜਿਹੜੇ ਘਰੇ ਹੋਏ ਐਨਾਲਿਸਿਸ ਆ ਉਹਦੇ ਵਿੱਚੋਂ ਮਿਲਦੀ ਆ। ਸੋ ਹਮੇਸ਼ਾ ਜਦੋਂ ਲੋਕੀ ਚਾਈਨਾ ਵੱਲ ਦੇਖਦੇ ਜਾਂ ਰਸ਼ੀਆ ਵੱਲ ਦੇਖਦੇ ਇੱਕ ਬੁਰੀ ਨਜ਼ਰ ਰਾਹੀਂ ਦੇਖਦੇ ਕਰਕੇ ਉਹਨਾਂ ਨੂੰ ਦੇਸ਼ਾਂ ਨੂੰ ਸਮਝਦੇ ਨਹੀਂ। ਹੁਣ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਗ੍ਰੈਜੂਏਟ ਸਭ ਤੋਂ ਜ਼ਿਆਦਾ ਟੈਕਨੋਲੋਜੀਕਲ ਐਡਵਾਂਸਮੈਂਟ ਚੀਨ ਦੇ ਵਿੱਚ ਹੋ ਰਹੀ ਆ। ਗਰੀਬੀ ਉਹਨਾਂ ਨੇ ਖ਼ਤਮ ਕੀਤੀ ਨਹੀਂ ਹੋਈ ਨਹੀਂ ਆ। ਸ਼ਮਸ਼ੇਰ ਜੀ ਤੁਹਾਨੂੰ ਪੁੱਛ ਰਿਹਾ ਕਿ ਤੁਹਾਡੇ ਲਈ ਉਹਦੇ ਵਿੱਚੋਂ ਕੀ ਲੱਭਤ ਹੈ forget about what they are providing every country trying to provide something better for their own community being as a Sikh from Punjab why shouldn't or maybe ਮੈਂ guess ਕਰਾਂ ਤੁਸੀਂ British citizen ਹੋਗੇ ਨੇ ਹਾਂਜੀ or maybe ਇੰਗਲੈਂਡ American ਇੰਗਲੈਂਡ ਦੀ ਮਜਬੂਰੀ so ਹਾਂਜੀ। do you think it's going to be a better option for you it's going to be easy movable for you as a good person to move to China with whole family do you think there's some good future for all the British Sikhs in China ਨਹੀਂ ਸਾਡੀ ਤਾਂ ਫਿਊਚਰ ਇੱਕੋ ਹੀ ਆ ਕਿ ਪੰਜਾਬ ਦੇ ਵਿੱਚ ਅਸੀਂ no, no, ਖਾਲਸਾ forget ਰਾਜ about that. ਖਾਲਿਸਤਾਨ Forget about ਸਥਾਪਿਤ when we are ਕਰੀਏ। comparing West versus China or Russia. That let's not bring Punjab. Let's forget about Punjab. When we're gonna get the Punjab, we're gonna get the Punjab. Let's compare England versus England as a West versus China. Do you think we're gonna have a bright future ethic who doesn't have their own homeland? China for us or England is a better option for us? ਬਿਲਕੁਲ ਜਿੰਨੇ ਵੀ ਹੁਣ ਦੇਖੋ ਸੋਸ਼ਲਿਸਟ ਰੈਵੋਲੂਸ਼ਨਰੀ ਮੂਵਮੈਂਟ ਆਈਆਂ ਆ ਉਹਨਾਂ ਨੂੰ ਕਿਹੜੇ ਦੇਸ਼ਾਂ ਨੇ ਸਪੋਰਟ ਕੀਤੀ ਹਮਾਇਤ ਕੀਤੀ। ਕਿਊਬਾ ਦੇ ਵਿੱਚ ਆਜ਼ਾਦੀ ਆਈ ਆ ਉਹਨਾਂ ਨੇ ਆਪਣਾ ਦੇਸ਼ ਬਣਾਇਆ। ਫਲਸਤੀਨ ਨੂੰ ਸਪੋਰਟ ਕਿੱਥੋਂ ਮਿਲ ਰਹੀ ਹਮਾਇਤਾਂ ਕਿੱਥੋਂ ਮਿਲ ਰਹੀਆਂ ਆ। ਸੋ ਅਸੀਂ ਸਿੱਖਾਂ ਦੀ 200 ਸਾਲ ਤੋਂ ਉੱਤੇ ਗੁਲਾਮੀ Shamsher ji, we are not talking about ਕੰਪਲੀਟ ਤੇ ਕਰ ਕਰਕੇ ਲੈਂਦੇ humanity. ਕਾਹਦੇ ਲਈ एक ਕੁਐਸਚਨ ਨੂੰ सेकंड ਵਿੱਚ ਬਣਾ गुरविंदर ਕੇ जी ਲੈ ਕੇ जाना ਪੈਣਾ गुरविंदर जी ਕੰਪਲੀਟ ਤੇ मैं ਕਰ ਲੈਂਦੇ ਕੋਈ ਗੱਲ गुरविंदर वन सेकंड ਤੜਪਦਾ ब्रदर ਕਿਉਂ गुरविंदर ਤੜਪਦਾ ਕਿਉਂ तेरी तो भाई तेनू नहीं पूछया ਤੜਪਦਾ ਕਿਉਂ गुरविंदर रुक जा मैं I'm talking to Shamsher I'm talking to Shamsher ਸੋ ਭਾਜੀ on a ਮੇਰਾ neutral ground on a ਮੇਰਾ ਜਵਾਬ neutral ਸੁਣ You ਲਓ ground try to ਮੇਰਾ force ਜਵਾਬ him ਸੁਣ ਲਓ। ਭਾਜੀ nothing neutral over here ਤੂੰ synthetics ਪੈਦਾ ਕਰ ਰਿਹਾ ਕੋਈ या गुरविंदर सिंह ਚਲ गल ਚਲ कर लेंगे ਇੱਕ ਮਿੰਟ ਭਾਜੀ ਮੈਨੂੰ ਜਵਾਬ ਦੇ ਲੈਣ ਦਿਓ ਹੈ ਨਾ। ਦੇਖੋ ਜੀ ਸਿੱਖਾਂ ਨੂੰ ਹੈ ਨਾ 1849 ਤੋਂ ਲੈ ਕੇ ਜਦੋਂ ਪੰਜਾਬ ਨੂੰ ਐਨੈਕਸ ਕੀਤਾ ਗਿਆ ਆ ਉਸ ਟਾਈਮ ਤੋਂ ਜਿਹੜੀਆਂ ਅੰਗਰੇਜ਼ਾਂ ਨੇ ਪਾਲਿਸੀਆਂ ਕਰੀਆਂ ਆ ਉਹਨਾਂ ਨੇ ਜਿਹੜੀ ਖਾਲਸਾਈ ਫੌਜ ਆ ਉਹਨੂੰ ਬਗਾਵਤ ਦੇ ਡਰ ਦੇ ਵਿੱਚੋਂ ਉਹਨਾਂ ਨੇ ਸਿੱਖਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ ਆ। ਸੋ ਉਹਨਾਂ ਨੇ ਬਹੁਤ ਸਾਰੇ ਚਣਕੀਆਂ ਨੀਤੀ ਉਹਨਾਂ ਨੇ ਵਰਤੀ ਆ ਸਿੱਖਾਂ ਨੂੰ ਆਪਣੇ ਬਗਲਾ ਕੇ ਆਪਣੇ ਵੱਲ ਕਰਨ ਵਾਸਤੇ। ਤਾਂ ਹਲੇ ਵੀ ਅਸੀਂ ਉਸ ਚੀਜ਼ ਦਾ ਸੰਤਾਪ ਭੋਗ ਰਹੇ ਹਾਂ। ਅਸੀਂ ਇੱਥੇ ਤੱਕ ਕਿ ਸਿੱਖ ਇੱਕ ਜਿਹੜੀ ਗੁਲਾਮੀ ਦੀ ਨਿਸ਼ਾਨੀ ਸੀਗੀ ਕਿ ਸਿੱਖਾਂ ਨੇ ਇੰਗਲੈਂਡ ਦੀ ਫੌਜ ਵਿੱਚ ਭਰਤੀ ਹੋ ਕੇ ਉਸ ਰਾਜ ਦੇ ਹਮਾਇਤ ਦੇ ਵਿੱਚ ਲੜਨਾ ਉਹ ਅਸੀਂ ਆਪਣਾ ਸ਼ਾਨਾਮਤੀ ਇਤਿਹਾਸ ਬਣਾ ਚੁੱਕੇ ਹਾਂ ਕਿ ਦੇਖੋ ਜੀ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਇੰਡੀਆ ਵਾਸਤੇ ਇੰਗਲੈਂਡ ਵਾਸਤੇ। ਸੋ ਅਸੀਂ ਨੈਚੁਰਲੀ ਵੈਸਟ ਦੇ ਨਾਲ ਅਲਾਈਵ ਹੋ ਚੁੱਕੇ ਹਾਂ। ਤਾਂ ਇਹ ਇੱਕ ਗੁਲਾਮੀ ਦੀ ਨਿਸ਼ਾਨੀ ਆ ਕਰਕੇ ਜਿੱਥੇ ਵੀ ਸਿੱਖ ਗਏ ਸੀਗੇ ਕੈਨੀਆ ਦੇ ਵਿੱਚ ਐਜ਼ ਐਡਮਿਨਿਸਟ੍ਰੇਸ਼ਨ ਗਏ ਸੀਗੇ ਕਾਲਿਆਂ ਦੇ ਉੱਤੇ ਗੋਰਿਆਂ ਵਾਸਤੇ ਰਾਜ ਕਰਨ ਵਾਸਤੇ। ਮਲੇਸ਼ੀਆ ਦੇ ਵਿੱਚ ਉੱਥੇ ਐਜ਼ ਅ ਪੁਲਿਸ ਫੋਰਸ ਗਏ ਸੀਗੇ ਉੱਥੇ ਦੇ ਮੂਲ ਨਿਵਾਸੀ ਲੋਕਾਂ ਦੇ ਉੱਤੇ ਇੰਗਲੈਂਡ ਦੇ ਬਿਹਾਫ ਦੇ ਉੱਤੇ ਜ਼ੁਲਮ ਕਰਨ ਵਾਸਤੇ। ਸੋ ਸਿੱਖਾਂ ਨੂੰ ਇਸ ਚੀਜ਼ ਦਾ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਆ ਕਿ ਅਸੀਂ ਕਿਸ ਹਾਲਾਤਾਂ ਦੇ ਵਿੱਚ ਭੁਗਤ ਰਹੇ। ਅਸੀਂ ਹਾਲਾਤ ਨਹੀਂ ਸਮਝ ਪਾ ਰਹੇ। ਅਸੀਂ ਹਲੇ ਵੀ UN ਵੱਲ ਦੇਖਦੇ ਹਾਂ ਜਾਂ ਵੈਸਟ ਵੱਲ ਦੇਖਦੇ ਹਾਂ। ਸਾਨੂੰ ਇਹਨਾਂ ਵੈਸਟਰਨ ਪੋਲੀਟੀਕਲ ਐਨਾਲਿਸਿਸ ਤੋਂ ਬਾਹਰ ਨਿਕਲ ਕੇ ਇੱਕ ਸਿੱਖ ਸੋਵਰਨ ਸਪੇਸ ਤੋਂ ਐਨਾਲਿਸਿਸ ਕਰਨਾ ਬਣਦਾ ਹੈ। ਤਾਂ ਸਾਨੂੰ ਚਾਈਨਾ ਵੱਲ ਹੋਰਾਂ ਦੇਸ਼ਾਂ ਵੱਲ ਜਿਹੜੇ ਵੈਸਟ ਦੇ ਖਿਲਾਫ ਲੜ ਰਹੇ ਆ ਉਹਨਾਂ ਦਾ ਡਾਇਨੈਮਿਕ ਸਮਝਣ ਦੀ ਬਹੁਤ ਲੋੜ ਆ ਕਰਕੇ ਦੁਨੀਆ ਦੀ ਜਿਹੜੀ ਜੀਓਪੋਲੀਟੀਕਲ ਸਥਿਤੀ ਆ ਉਹ ਬੜੀ ਛੇਤੀ ਬਦਲ ਰਹੀ ਆ। ਸੋ ਅਸੀਂ ਚਾਈਨਾ ਵੱਲ ਨਹੀਂ ਦੇਖਦੇ। ਇਹ ਸਾਡੀ ਆਪ ਦੀ ਕਮਜ਼ੋਰੀ ਆ ਸਾਡੀ ਸ਼ੋਰਟ ਸਾਈਟਡਨੈਸ ਆ। अच्छा जी मैं थोड़ा सा इंटरफेयर कर लगा खान साहब मुझे अली जी बाबा जी जी थोड़ा आप कर ले ਸਾਨੂੰ बात ਟਾਈਮ ਦਿਓ ਸਾਡਾ ਘਰ ਦਾ ਹੁਣ ਮਸਲਾ ਛੋਟਾ ਜਿਹਾ आप ਸਟਾਰਟ कर ਹੋਈ ले ਗਿਆ बात आप कर ले ब्रीफ ਸ਼ਮਸ਼ੇਰ ਜੀ ਵਾਈ ਡੂ ਯੂ ਥਿੰਕ ਸੋ ਕਿ ਅਸੀਂ ਚਾਈਨਾ ਵੱਲ ਨਹੀਂ ਦੇਖਿਆ ਅਸੀਂ ਰਸ਼ੀਆ ਵੱਲ ਨਹੀਂ ਦੇਖਿਆ ਅਸੀਂ ਪਾਕਿਸਤਾਨ ਜਾਂ ਇਹ ਸਾਰੇ ਬਲੌਕ ਵੱਲ ਨਹੀਂ ਦੇਖਿਆ ਪਹਿਲਾਂ ਡੂ ਯੂ ਥਿੰਕ ਕਿ ਇਹ ਰਿਐਲਿਟੀ ਆ ਜਾਂ ਜਿਹੜੇ ਬਾਹਰ ਲੋਕ ਰਹਿੰਦੇ ਆ ਉਹਨਾਂ ਦੀ ਫਿਕਸ਼ਨ ਹੈ ਕਿਉਂਕਿ ਅਸੀਂ ਤਾਂ ਸਭ ਤੋਂ ਪਹਿਲਾਂ ਇਹਨਾਂ ਵੱਲ ਹੀ ਵੇਖਿਆ ਹੈ। ਸਭ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਆ ਇਸ ਬਲੌਕ ਦੇ ਵਿੱਚ ਜਾਣ ਦੀ ਕਿ ਸਾਨੂੰ ਜਲਦੀ ਇਮੀਡੀਏਟ ਹੈਲਪ ਮਿਲੇ but when we got betrayed at big level that then we started looking towards west
ਹਾਂਜੀ, ਜੇ ਹੈ ਨਾ ਦੇਖੋ, ਜਦੋਂ ਆਰਮਡ ਮੂਵਮੈਂਟ ਲੜੀ ਗਈ ਸੀਗੀ, ਉਸ ਟਾਈਮ ਦੇ ਉੱਤੇ ਵੈਪਨ ਦੀ ਸਪਲਾਈ ਅਫਗਾਨਿਸਤਾਨ ਪਾਕਿਸਤਾਨ ਦੇ ਵਿੱਚੋਂ ਮੇਨ ਆ ਰਹੀ ਸੀਗੀ, ਕਿਸੇ ਵੈਸਟਰਨ ਦੇਸ਼ ਦੇ ਵਿੱਚੋਂ ਨਹੀਂ ਆ ਰਹੀ ਸੀ। ਜਦੋਂ CIA ਨੇ ਜਾ ਕੇ ਬੱਬਰ ਖਾਲਸੇ ਦੇ ਨਾਲ ਮੀਟਿੰਗ ਕੀਤੀ ਸੀ ਕਿ ਅਸੀਂ ਤੁਹਾਨੂੰ ਬਲੈਂਕ ਚੈੱਕ ਦਿੰਦੇ ਹਾਂ ਤਾਂ ਅਸੀਂ ਤੁਹਾਡੀ ਆਰਮਡ ਮੂਵਮੈਂਟ ਦੀ ਸਪੋਰਟ ਕਰਦੇ ਹਾਂ, ਉੱਥੇ ਫਿਰ ਸਿੰਘਾਂ ਨੇ ਜਾ ਕੇ ਆਪਣਾ ਐਨਾਲਿਸਿਸ ਕੀਤਾ ਸੀਗਾ, ਦੇਖਿਆ ਸੀ ਕਿ ਜਿੱਥੇ ਵੀ CIA ਹਮਾਇਤ ਕਰਦੀ ਹੈ ਕਿਸੇ ਵੀ ਮੂਵਮੈਂਟ ਦੇ ਵਿੱਚ, ਫਿਰ ਆਪਣੇ ਬਾਅਦ 'ਚ ਦੇਸ਼ ਦੇ ਵਿੱਚ ਉਹ ਮਿਲਟਰੀ ਬੇਸਾਂ ਖੋਲ੍ਹਦੇ ਆ ਤਾਂ ਉਹਦੇ ਨਾਲ ਫਿਰ ਪ੍ਰੋਸਟੀਟਿਊਸ਼ਨ ਆਉਂਦੀ ਆ, ਡਰੱਗਸ ਆਉਂਦੇ ਆ। ਸੋ ਉਹਨਾਂ ਨੇ ਇਨਕਾਰ ਕਰਤਾ ਸੀਗਾ ਕਿ ਅਸੀਂ ਵੈਸਟ ਦੀ ਸਪੋਰਟ ਇਸ ਮੂਵਮੈਂਟ ਦੇ ਉੱਤੇ ਨਹੀਂ ਲੈਣੀ। ਤਾਂ ਅੱਜ ਵੀ ਜੇ ਅਸੀਂ ਮੇਨ ਸਿੱਖਾਂ ਦਾ ਪੋਲੀਟੀਕਲ ਡਿਸਕੋਰਸ ਦੇਖੀਏ, ਇੱਕ ਤਾਂ ਹੈਗਾ ਰੈਵੋਲੂਸ਼ਨਰੀ ਧਿਰ ਜਿਹੜੀ ਮੰਨਦੀ ਹੈ ਕਿ ਅਸੀਂ ਆਰਮਡ ਸਟਰਗਲ ਕਰਨੀ, ਪਰ ਉਹਨਾਂ ਨੂੰ ਇੱਕ ਪਾਸੇ ਰੱਖ ਦਿਓ। ਪਰ ਜਿਹੜਾ ਮੇਨ ਸਟਰੀਮ ਸਿੱਖਾਂ ਦਾ ਡਿਸਕੋਰਸ ਆ, ਜਿਹੜਾ ਰਿਫੋਰਮ ਦੇ ਵਿੱਚ ਘੇਰਿਆ ਗਿਆ ਆ ਕਿ ਅਸੀਂ UNO ਦੇ ਵਿੱਚੋਂ ਜਾਂ ਕਿਸੇ ਦੇਸ਼ ਵਿੱਚ ਰਹਿ ਕੇ ਆਪਣੀ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਵਧਾ ਕੇ ਵੈਸਟ ਨੂੰ ਹਿਊਮਨ ਰਾਈਟਸ ਦੇ ਬੇਸਿਸ ਦੇ ਉੱਤੇ ਅਪੀਲ ਕਰਕੇ ਕਿ ਦੇਖੋ ਜੀ ਸਾਡੇ ਬਹੁਤ ਇੱਥੇ ਮਾਰ ਪੈ ਰਹੀ ਆ, ਤੁਸੀਂ ਸਾਡੀ ਸਪੋਰਟ ਕਰੋ, ਉਹ ਪਿਛਲੇ 30-40 ਈਅਰਸ ਦੇ ਵਿੱਚ ਉਹ ਕਿਤੇ ਗਿਆ ਨਹੀਂ। ਤਾਂ ਜੇ ਅਸੀਂ UNO ਦਾ ਫੰਕਸ਼ਨ ਕਸ਼ਮੀਰ ਦੇ ਵਿੱਚ ਦੇਖੀਏ, ਫਾਲਸਤੀਨ ਦੇ ਵਿੱਚ ਦੇਖੀਏ, ਫਾਲਸਤੀਨ ਦੇ ਵਿੱਚ ਅੱਜ ਵੀ ਉੱਥੇ ਲੋਕੀ ਜਿਹੜੇ ਉੱਥੇ ਮੂਲ ਨਿਵਾਸੀ ਆ ਉਹ ਮਾਰੇ ਜਾ ਰਹੇ ਆ ਵੈਸਟ ਦੀ ਸਪੋਰਟ ਦੇ ਨਾਲ। ਇੰਡੀਆ ਦੇ ਵਿੱਚ ਵੀ ਇੱਥੇ ਜੱਗੀ ਜੋਲ ਦੇ ਕੇਸ ਦੇ ਵਿੱਚ ਦੇਖੋ, ਇੱਥੇ ਦੀਆਂ ਏਜੰਸੀਆਂ ਨੇ ਡਾਇਰੈਕਟ ਇਨਫੋਰਮੇਸ਼ਨ ਦਿੱਤੀ ਆ, ਨਾ ਇਕੱਲੇ ਜੱਗੀ ਜੋਲ ਦੇ ਵਿੱਚ ਨਹੀਂ। 2017 ਦੇ ਵਿੱਚ ਫਿਲਿਪ ਮਿਲਰ ਆ, ਜਰਨਲਿਸਟ ਆ, ਉਹਨੇ ਇੱਕ ਰਿਪੋਰਟ ਲਿਖੀ ਸੈਕਰੀਫਾਈਸਿੰਗ ਸਿੱਖਸ, ਤਾਂ ਉਹਦੇ ਵਿੱਚ ਉਹਨੇ ਸਾਰੇ ਡੀਟੇਲ ਦਿੱਤੇ ਕਿ ਕਿਹੜੇ ਕਿਹੜੇ ਮੂਵਮੈਂਟਸ ਦੇ ਉੱਤੇ ਵੈਸਟ ਨੇ ਇੰਡੀਆ ਦੀ ਹਮਾਇਤ ਕੀਤੀ। ਉਹਨਾਂ ਨੂੰ ਪਤਾ ਵੀ ਸੀ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੇ ਆ, ਪਰ ਉਹਨਾਂ ਨੇ ਆਪਣੇ ਆਰਥਿਕ ਹਿੱਤ ਮੋਹਰੇ ਰੱਖਦਿਆਂ ਇੰਡੀਆ ਦੀ ਹਮਾਇਤ ਕੀਤੀ ਆ। 84 ਦੇ ਵਿੱਚ ਵੀ ਲੈ ਕੇ ਉਹ ਤੋਂ ਬਾਅਦ ਵੀ ਇੰਡੀਆ ਸਾਊਦੀ ਅਰੇਬੀਆ ਤੋਂ ਛੱਡ ਕੇ ਇੰਡੀਆ ਨੰਬਰ 2 ਸੀਗਾ ਵੈਸਟ ਦੇ ਵਿੱਚੋਂ ਹਥਿਆਰ ਖਰੀਦਣ ਦੇ ਵਿੱਚ। ਅੱਜ ਵੀ ਇਜ਼ਰਾਈਲ ਤਾਂ ਇੰਡੀਆ ਦੀ ਨੇੜਤਾ ਵੱਧ ਰਹੀ ਆ। ਅੱਜ ਵੀ ਇੰਗਲੈਂਡ ਤਾਂ ਪਾਰਲੀਮੈਂਟ ਦੇ ਵਿੱਚ ਵੀ ਕਹਿੰਦੇ, ਜਦੋਂ ਹੁਣ ਧਨ ਮਨਜੀਤ ਢੇਸੀ ਆ ਇੱਥੇ ਜਾਂ ਹੋਰ ਵੀ ਕੋਈ ਪੋਲੀਟੀਸ਼ੀਅਨ ਆ, ਉਹ ਪਹਿਲਾਂ ਇਹ ਗੱਲ ਕਹਿੰਦੇ ਕਿ ਹਾਂਜੀ ਇੰਡੀਆ ਸਾਡਾ ਐਲਾਈ ਆ, ਅਗਲੇ 100 ਸਾਲ ਤੱਕ ਅਸੀਂ ਇੰਡੀਆ ਦੇ ਨਾਲ ਨੇੜਤਾ ਰੱਖਣੀ ਆ, ਪਰ ਇੰਡੀਆ ਨੂੰ ਦੇਖਣਾ ਚਾਹੀਦਾ, ਇਹਨਾਂ ਮਸਲਿਆਂ ਦੇ ਉੱਤੇ ਗੱਲ ਕਰਨੀ ਚਾਹੀਦੀ ਆ। ਸੋ ਉਹ ਵੈਸਟ ਹਮੇਸ਼ਾ ਵੈਸਟਰਨ ਐਲਾਈਡ ਦੇਸ਼ ਆ, ਭਾਵੇਂ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ, ਭਾਵੇਂ ਇੰਗਲੈਂਡ ਹੋਵੇ, ਉਹਨਾਂ ਨੇ ਹਮੇਸ਼ਾ ਇੰਡੀਆ ਨੂੰ ਵਰਲਡ ਸਟੇਜ ਦੇ ਉੱਤੇ ਲੈਜਿਟਮਾਈਜ਼ ਕੀਤਾ, ਉਹਦੀ ਇਮੇਜ ਬਣਾਈ ਆ ਕਿ ਇਸ ਇੰਡੀਆ ਇਜ਼ ਦ ਵਰਲਡਸ ਲਾਰਜੈਸਟ ਡੈਮੋਕ੍ਰੇਸੀ। ਇੱਕ ਸੋ ਸਵਾਲ ਕੈਨੇਡਾ ਦੇ ਵਿੱਚ ਹਾਂਜੀ। अच्छा अच्छा, सर ਉਹਨੂੰ सर ਇੱਕ ਸੈਕਿੰਡ ਗੁਰਿੰਦਰ ਜੀ, मैंने ਤੁਸੀਂ सिर्फ तो लैंग्वेज की रिक्वेस्ट करनी थी ਹਾਂਜੀ आपसे। ਹਾਂਜੀ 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 ऑडियंस के इतने ज़्यादा मैसेज आ रहे हैं कि वो ਕੋਈ कह रहे हैं ਕੋਈ कि ਗੱਲ ਨਹੀਂ ਜੀ। आप गुलाब ਪਿੰਕ जामुन मुंह में ਪਿੰਕ डाल ਗੁਲਾਬ लें ਪਿੰਕ और ਪਿੰਕ ਹੀ ਕਰਾਂਗੇ ਜੀ, ਗੁਲਾਬੀ ਗੁਲਾਬੀ पिंक ਉਹ ਕਰਾਂਗੇ। कर लें, गुलाबी कर लें। ਮੇਰਾ ਸ਼ਮਸ਼ੇਰ ਵੀ ਜੀ, ਇੱਕ ਕੁਐਸਚਨ था, मेरा भी एक ਸ਼ਮ क्वेश्चन था जी शमशेर भाई से। आप गुरविंदर साहब, ਗੁਰਿੰਦਰ कांग जी साहब के बाद एक गुरविंदर साहब का क्वेश्चन ले हाँ जी लेंगे। शमशेर साहब आप क्वेश्चन ये दोनों ले लें, क्योंकि हाँ जी। हमने टॉपिक के साथ भी रहना है। कांग साहब आप ले लें क्वेश्चन, नहीं, टॉप लेकिन आप टॉप टॉप क्वेश्चन के साथ जी। ही रहेंगे भाई, कोई बात नहीं, दूर नहीं जाने देना। शमशेर जी तो शमशेर सॉरी, साहब आप हिंदी में इंग्लिश में बोलूंगा। बात कर लें। शमशेर साहब आप इंग्लिश में ओके बात कर लें, कांग ओके। साहब हिंदी में क्वेश्चन पूछ लें। Shamsher ji, what do you think what is the final solution for Sikhs? Because if we're gonna go with the Eastern Bloc like China, I'm gonna be very straightforward. Like, okay, let's go with China. When we choose an ally, we have to support his policies. We can't go against his policy. So, do you think we're gonna support his policies on in Yin Yang on Uyghurs? Do you think that's the path Sikhs are gonna choose now? So I don't think there's any final policy, and I don't think there's like one blanket analysis that we can draw that is a choice between East or West. My understanding is that we need to get outside of this dynamic and make decisions based on our own understanding and the world that we envision, because there isn't any step-by-step process to freedom or self-determination. We need to look at the resistance movements that have been engaged in struggles against imperial countries for decades. So whether that's Palestine, whether that's the Kurdish liberation movement, whether that's Kashmiri liberation movements, we need to look at these movements. We need to understand the geopolitical tensions that are brewing and be able to be in a position where we can take advantage of the situation to benefit our end goal and not ally ourselves with the West or the East. And that, I think, is a dynamic that we
catch ourselves in when we see it as one or the other. It's never the one or the other. If we look at all of Sikh history, Sikhs have fought from a position of sovereignty, making those alliances which benefited their end goal. So the example of Nawab Kapoor Singh, when there was a conversation where Sikhs were fighting against the Mughals, and they had caused enough destability within the Mughal treasury, the financial administration of the state. They had undermined it through guerrilla warfare tactics, and the administration then offered a position, a Nawabi, to the Sikhs and said, why don't you take this and take a certain area and administer it? And then Jathedar Darbara Singh said at the time, हम नवाबी का जायत लेते हैं हमको सतगुरु बचन पातशाही, that we don't want, our goal isn't to share in power, our goal is to capture power for ourselves. And then they placed certain conditions, and they made a strategic decision based on their conditions that we're going to use this time and this space to heal our wounded, to rebuild our fortresses, to rebuild our army, to gather more troops, and then engage in this larger fight. I think when we start seeing, a short-sighted vision and think that we're going to achieve freedom within one generation, I think that's where we lose out. We play the short game. ਅਸੀਂ ਪੀੜ੍ਹੀ ਦਰ ਪੀੜ੍ਹੀ ਸੰਘਰਸ਼ ਦੇ ਵਿੱਚ ਲੱਗੇ ਹੋਏ ਆ, ਤਾਂ ਸਾਨੂੰ ਪੀੜ੍ਹੀ ਦਰ ਪੀੜ੍ਹੀ ਸੋਚਣਾ So, ਪੈਣਾ, like so Shamsherji, so why don't we do this? Like, I understand, like a brother like you and Gurvinder, why don't we use this tactic? I'm just going to suggest it. The rest of the brothers, why don't the people who think West can help us, they should align with the West, and the people who think China and all those countries they're going to help, we should strongly align with them and go for our end goal. You agree on that or no? Like, we should not be biased on anything, but at the same time we should work towards our end goal, and those people who are aligned on that side, without letting them enforce their policies on us. We should use this as an opportunity that those people who are working with West, they should work with the West, and those people who are working with China and those countries, they should work with them and deliver the end goal. What do you think about that? जी So just very जी briefly on this. थोड़ा सा शमशेर साहब I'm sorry for interrupting. Kang साहब, sorry for interrupting. The idea is this. Shaji, you want to say something? Otherwise, I'll Yeah, yeah. reset the room. I basically had a question for both. Well, originally that was for Shamsher, but now also after the last statement which Kang by has made. Uh, when I look at the Khalistan movement, and I might be completely ignorant as you are the people who are involved in that, I see that it's not all about books and philosophy when it comes to that situation. If we look at how the Sikh community after 1984 was able to develop themselves as immigrants in the Western countries, that has given them resources. Today, when I look at Sikh community, I see them in politics, I see them running big businesses, and that's got to count for something. So if, for example, there is a notion that you have to go with China or with other blocs who the Sikh community is not very well to do, and at many times if these countries are in direct conflict when it comes to the Western countries. And if half of the Sikh population is going to go and assert themselves and then develop themselves to have influence in those blocks, don't you think that is a division of huge power struggle in the first place? And don't you think it will be hard to strike a balance when it comes to the Western countries where you've already made grounds in terms of a reputation, in terms of being a community, in terms of uh, being known and being able protest very openly within their dynamics. So don't you think that it is something which is very far-fetched when for example Kangji says that half of the people should basically look for philosophy over there and other half should look in the West,
And don't you think it's going to be very compromising in that way? So that's a question and won't you be losing some ground in that? And after that, you've replied, Alibai can reset the. Yeah, yeah. That I mean, that was the point that I was going to make in response to Kang, that the movement, pulling the movement in different directions, isn't a solution. I think um, when we look at the Sikh liberation movement over a long period of time, ਤੁਹਾਡੀ I think. ਆਵਾਜ਼ ਬਹੁਤ ਘੱਟ ਆ ਭਾਜੀ। Hello, Honari?